ਲੋਬੀ ਕਹਿੰਦੇ ਹੁੰਦੇ ਆ ਕਹਿੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਇਹਦੀ ਮਿਸਾਲ ਅੱਜ ਆਪਾਂ ਤੁਹਾਨੂੰ ਇੱਕ ਦਿਖਾਉਣ ਲੱਗੇ ਹਾਂ ਅਤੇ ਉਹ ਜਿਹੜਾ ਸਾਹਮਣੇ ਤੁਹਾਨੂੰ ਜੂਸ ਕਾਰਨਰ ਦਿਖ ਰਿਹਾ ਇਹ ਬਾਈ ਨੇ ਆਪਣੇ ਖੇਤ ਦੇ ਵਿੱਚ ਹੀ ਸਟਾਰਟ ਕੀਤਾ ਸਾਰਾ। ਆਪਾਂ ਬਾਈ ਨੂੰ ਤੁਹਾਨੂੰ ਮਿਲਾਉਂਦੇ ਹਾਂ ਅਤੇ ਉਹਨੂੰ ਪੁੱਛਦੇ ਹਾਂ ਸਾਰੀ ਗੱਲਬਾਤ ਕਿਵੇਂ ਸ਼ੁਰੂ ਕੀਤਾ। ਔਰ ਵੀਰੇ ਕੀ ਹਾਲ ਨੇ ਜੀ? ਨਾ ਨਾ ਸਿੱਧੇ ਚੱਲਦਾ ਬਸ ਕੱਟਣਾ ਕੀ ਆਪਾਂ। ਹਾਂ ਤੇ ਵੀਰੇ ਤੁਹਾਡਾ ਇੱਥੇ ਨੰਗੇ ਸੀਗੇ ਸਾਨੂੰ ਚੰਗਾ ਲੱਗਿਆ ਤੁਹਾਡਾ ਸਾਰਾ ਜਿਹੜਾ ਕਰਿਆ ਹੋਇਆ ਸਾਰਾ ਸਿਸਟਮ ਨਾ ਤੇ ਵਧੀਆ ਲੱਗਿਆ ਤੇ ਮੋਟਰ ਤੇ ਮੇਲਾ ਲਾ ਰੱਖਿਆ ਤੁਸੀਂ ਪੂਰਾ। ਠੀਕ ਆ ਜੀ ਚੰਗੀ ਗੱਲ ਆ ਵੀਰੇ ਇੱਥੇ ਵਧੀਆ ਸਾਨੂੰ ਵੀ ਇਹ ਚੀਜ਼ ਲੱਗੀ ਆ ਵੀ ਇੱਕ ਜਗ੍ਹਾ ਹੀ ਸਾਰਾ ਕੁਛ ਤੁਸੀਂ ਸੈੱਟ ਕਰ ਰਹੇ ਹੋ ਉੱਥੇ ਹੀ ਇਨਵੈਸਟਮੈਂਟ ਆ ਉੱਥੇ ਹੀ ਪ੍ਰੋਡਕਸ਼ਨ ਆ ਉੱਥੇ ਹੀ ਮਾਰਕੀਟਿੰਗ ਆ ਸਾਰਾ ਕੁਛ ਇੱਕ ਜਗ੍ਹਾ ਹੀ ਕਰਤਾ। ਐਕਚੁਅਲੀ ਮੈਂ ਨਾ ਪਹਿਲਾਂ ਬਾਹਰ ਸੀ ਬਾਹਰੋਂ ਹੀ ਪਤਾ ਲੱਗਦਾ ਹਨਾ ਇਹ। ਠੀਕ ਆ ਜੀ ਬਾਹਰ ਉਹਨਾਂ ਦਾ ਕੀ ਸਿਸਟਮ ਉਹਨਾਂ ਦੇ ਫਾਰਮਾਂ 'ਚ ਬਣਾਏ ਹੋਏ ਨੇ ਸਾਰਾ ਸਿਸਟਮ। ਠੀਕ ਆ ਵੀਰੇ ਫਾਰਮ ਦੇ ਵਿੱਚ ਆਪਦੀ ਨਾਲ ਦੀ ਨਾਲ ਉਹਨਾਂ ਨੇ ਸਟਾਪ ਬਣਾ ਰੱਖੀ ਆ। ਹਾਂਜੀ ਮੈਨੂੰ ਐਗਰੀ ਟੂਰਿਜ਼ਮ ਸਿਸਟਮ ਕਹਿੰਦੇ ਆ। ਠੀਕ ਆ ਜੀ ਜਿਹੜਾ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਾਨੀ ਹੌਲੀ ਹੌਲੀ ਸਿਸਟਮ ਬਣਾ ਦੇਣਾ। ਹਾਂਜੀ ਹਾਂਜੀ ਐਗਰੀ ਟੂਰਿਜ਼ਮ ਹੋ ਜੂਗਾ ਉਹਦੇ ਵਿੱਚ ਇੱਕ ਆਪਣਾ ਸਵਿਮਿੰਗ ਪੂਲ ਵੀ ਹੋ ਜੂਗਾ। ਠੀਕ ਆ ਜੀ ਹੱਟ ਅੱਡ ਹੋ ਜੂਗੀ ਤੇ ਇੱਕ ਫੂਡ ਸ਼ਾਪ ਅੱਡ ਹੋ ਜੂਗੀ ਤੇ ਜੂਸ ਵਾਲੀ ਹੱਟ ਅੱਡ ਹੋ ਜੂਗੀ। ਠੀਕ ਆ ਜੀ ਆਪਣੀ ਫੈਮਿਲੀ ਨਾਲ ਆਊਗਾ ਇੰਜੋਏ ਕਰੂਗਾ ਬੱਚੇ ਬੱਚਿਆਂ ਨੂੰ ਖੇਲਣ ਨੂੰ ਆਪਾਂ ਪਾਰਕ ਪੂਰਕ ਮੰਗੂ ਝੂਲੇ ਝਾਲੇ ਬਣਾ ਦਾਂਗੇ। ਠੀਕ ਆ ਜੀ ਠੀਕ ਆ ਐਗਰੋ ਟੂਰਿਜ਼ਮ ਹੁੰਦਾ ਇਹ। ਕਿਹੜੀ ਕੰਟਰੀ 'ਚੋਂ ਆਏ ਵੀਰੇ? ਮੈਂ ਹੈ ਸਾਊਦੀ ਅਰਬ ਦੀ ਮੈਂ ਤਾਂ ਆਪਣਾ ਸਾਊਦੀ ਅਰਬ 'ਚ ਆਇਆ। ਠੀਕ ਆ ਜੀ ਠੀਕ ਆ ਜੀ ਵੀਰ ਜੀ ਦੇਖੋ ਮਿੱਤਰੋ ਜਿਹੜੇ ਕਹਿੰਦੇ ਆ ਵੀ ਇੱਥੇ ਕੁਛ ਨਹੀਂ ਬਣਦਾ ਆਹ ਬਾਈ ਮਿਸਾਲ ਤੁਹਾਡੇ ਸਾਹਮਣੇ ਖੜਾ ਇਹ ਕਹਿੰਦਾ ਮੈਂ ਬਾਹਰੋਂ ਆ ਕੇ ਉੱਥੋਂ ਛੱਡ ਕੇ ਇੱਥੇ ਇਨਵੈਸਟ ਕਰਕੇ ਆਪਣਾ ਕੰਮ ਚਲਾ ਰਿਹਾ ਇਹ ਤੁਹਾਡੇ ਸਾਹਮਣੇ ਆ ਸਾਰਾ ਕੁਛ ਇਹ ਬਾਈ ਦਾ ਕੰਮ ਪੂਰਾ ਬਹੁਤ ਵਧੀਆ ਚੱਲ ਰਿਹਾ ਤੇ ਆਉਂਦੇ ਜਾਂਦੇ ਲੋਕ ਇੱਥੇ ਰੁਕਦੇ ਆ। ਅਸੀਂ ਜਾਨੀ ਸਿਆਲ ਦੇ ਵਿੱਚ ਸਾਡਾ ਮੇਨ ਕੰਮ ਗੁੜ ਸ਼ੱਕਰ ਦਾ ਹੁੰਦਾ। ਠੀਕ ਆ ਵੀਰੇ ਤੇ ਪਹਿਲਾਂ ਸਾਡੀ ਟਰਾਲੀ ਬਣਾਈ ਹੋਈ ਸੀ ਤਕਰੀਬਨ ਸਾਰੇ ਜਾਣਦੇ ਆ ਦਲਿਓ ਜੂਸ ਬਾਰ ਦੇ ਨਾਲ ਤੇ ਟਰਾਲੀ ਬਣੀ ਸੀ ਜਿਹੜੀ ਅਸੀਂ ਰੋਡ ਤੇ ਪੁਲ ਥੱਲੇ ਖੜੀ ਹੁੰਦੀ ਸੀ ਹਨਾ। ਠੀਕ ਆ ਜੀ ਠੀਕ ਆ ਤੇ ਫਿਰ ਹੁਣ ਅਸੀਂ ਉਹ ਅਸੀਂ ਉਹਨੂੰ ਛੱਡਣ ਦਾ ਸਾਡਾ ਕਾਰਨ ਕੀ ਹੋ ਗਿਆ ਤੇ ਕਿਉਂਕਿ ਵੀ ਇਹ ਆਪਣੇ ਖੇਤ ਦੇ ਵਿੱਚ ਆ ਇੱਥੇ ਅਸੀਂ ਉੱਥੇ ਇੱਕ ਚੀਜ਼ ਦੇ ਵਿੱਚ ਬੰਨੇ ਹੋਏ ਤੇ ਹਾਂਜੀ ਹਾਂਜੀ ਇੱਥੇ ਆਪਾਂ ਜਿੰਨੇ ਮਰਜ਼ੀ ਬਿਜ਼ਨਸ ਐਡ ਕਰ ਲਈਏ ਹਾਂਜੀ ਹਾਂ ਹਾਂ ਸਾਡਾ ਕਨਸੈਪਟ ਹੀ ਬਣ ਜਾਣਾ ਇੱਕ ਪੂਰਾ। ਨਹੀਂ ਨਹੀਂ ਵਧੀਆ ਵੀਰੇ ਵਧੀਆ ਆਪਣੇ ਖੇਤ ਨੇ। ਹਾਂਜੀ ਹਾਂ ਹਾਂ ਨਾਲ ਆਪਣੀ ਪ੍ਰੋਡਕਸ਼ਨ ਆਪਣੇ ਖੇਤ। ਅੱਛਾ ਇੱਕ ਮੈਨੂੰ ਇਹ ਪਤਾ ਲੱਗਿਆ ਵੀਰੇ ਕਹਿੰਦੇ ਆਪਣਾ ਜਿਹੜਾ ਤੁਸੀਂ ਗੰਨਾ ਬੀਜ ਰਹੇ ਹੋ ਆਪਣੇ ਖੇਤੇ 'ਚ ਬੀਜ ਰਹੇ ਹੋ ਤੇ ਬਿਨਾਂ ਰੇਹ ਸਪਰੇ ਤੋਂ ਆਰਗੈਨਿਕ। ਹਾਂਜੀ ਜੋ ਅਸੀਂ ਯਾਨੀ ਗੰਨੇ ਦੀ ਖੇਤੀ ਕਰਦੇ ਸੀ ਆਰਗੈਨਿਕ ਕਰ। ਹਾਂਜੀ ਹਾਂ ਤੇ ਬਾਕੀ ਫਰੂਟ ਚਲੋ ਬਾਹਰੋਂ ਆਉਣਾ। ਹਾਂਜੀ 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 ਸਾਡਾ ਆਪਦੀ ਪ੍ਰੋਡਕਸ਼ਨ ਉਹ ਸਾਡੀ ਆਰਗੈਨਿਕ। ਠੀਕ ਹੈ ਜੀ ਠੀਕ ਆ ਬਾਕੀ ਤੁਸੀਂ ਆ ਜਿਹੜਾ ਰਸੋਈ ਸ਼ੁਰੂ ਕਰਨੀ ਆ ਉਹ ਅਗਲੇ ਮੂਰੇ ਸਿਆਲ ਦੇ ਵਿੱਚ ਕਰ ਦੋਗੇ ਉਹਨੂੰ ਤਿਆਰ। ਹਾਂਜੀ ਸਰਦੀਆਂ 'ਚ ਸ਼ੁਰੂ ਕਰ ਦਾਂਗੇ ਤੇ ਅਗਲੇ ਸਾਲ ਅਸੀਂ ਬੈਕ ਸਾਈਡ ਤੇ ਪੂਲ ਬਣਾ ਲਾਂਗੇ। ਅੱਛਾ ਇੱਥੇ ਹੀ ਸਾਰਾ ਕੁਝ ਸਵਿਮਿੰਗ ਪੂਲ ਬਣਾ ਲਾਂਗੇ ਯਾਨੀ ਇਹਨੂੰ ਹੁਣ ਅਸੀਂ ਮੋਡੀਫਾਈ ਕਰ ਦੇਣਾ ਚਾਹੁੰਦੇ ਹਾਂ। ਮੇਲਾ ਲਾਉਂਗੇ ਪੂਰਾ। ਹਾਂਜੀ ਹਾਂਜੀ ਪੂਰਾ ਯਾਨੀ ਅਸੀਂ ਕਹਿੰਦੇ ਵੀ ਆ ਕੇ ਇਕਲਾ ਕੁਦਰਤ ਦੀ ਗੋਦ ਜੀ ਵਿੱਚ ਬਹਿ ਜੀਏ। ਠੀਕ ਹੈ ਇੱਕ ਜਗ੍ਹਾ ਹੀ ਬਹਿ ਕੇ ਸਾਰਾ ਕੁਝ ਲੈ ਕੇ ਜਾਵੇ। ਹਾਂਜੀ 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 ਠੀਕ ਹੈ ਠੀਕ ਹੈ ਯਾਨੀ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਚੀਜ਼ ਉਹ ਰੇ ਰੱਖਣੀ ਆ ਵੀ ਜਿਹੜੀ ਸਾਡੇ ਅਸੀਂ ਪ੍ਰੋਡਕਸ਼ਨ ਆਪ ਕਰੀਏ। ਠੀਕ ਹੈ ਵੀਰੇ ਅਸੀਂ ਉਹ ਕੰਮ ਨਹੀਂ ਹੈਗਾ ਯਾਨੀ ਲੋਕਾਂ ਨੇ ਤਾਂ ਇੱਥੇ ਲਿਖਿਆ ਹੁੰਦਾਗਾ ਵੀ ਇੱਥੇ ਕੋਕ ਮਿਲਦਾ ਹੈ। ਹਾਂਜੀ ਹਾਂਜੀ ਮੈਂ ਇੱਥੇ ਲਿਖ ਕੇ ਲਾਉਣਾ ਵੀ ਇੱਥੇ ਕੋਕ ਨਹੀਂ ਮਿਲਦਾ। ਹਾਂ ਨਹੀਂ ਸਹੀ ਆ ਵੀਰੇ ਸਾਡੀ ਆਪਦੀ ਹੋਵੇ ਜਿਵੇਂ ਦੁੱਧ ਵਾਲੀ ਉਹੀ ਚੀਜ਼ ਮਿਲੇ ਤੇ ਸਾਡੇ ਕੋਲ ਰੱਖ ਨੌ ਤਰ੍ਹਾਂ ਦੇ ਵਿੱਚ ਦੇਖੋ ਰਹੇ ਕੇਕ ਨੇ ਇਹਦੇ ਵਿੱਚ ਮਿਲਕ ਸ਼ੇਕ ਨੇ ਉਹਦੇ ਲਿਖਿਆ ਘਾਟ ਦੁੱਧ ਤੋਂ ਤਿਆਰ ਯਾਨੀ ਅਸੀਂ ਦੁੱਧ ਬੇਰਕਾਂ ਨਹੀਂ ਲੈਂਦੇ। ਠੀਕ ਆ ਜੀ ਘਰ ਦੇ ਦੁੱਧ ਤੋਂ ਸਾਰਾ ਕੁਝ ਜਿਹੜੇ ਸ਼ੇਕ ਵਗੈਰਾ ਤਿਆਰ ਕਰਦੇ ਹੋ ਦੁੱਧ ਨਾਲ ਹੀ ਕਰਦੇ ਹੋ ਘਰ ਦੇ ਨਾਲ ਅਸੀਂ ਤੋਂ ਲੈਣੇ ਆ ਕਬਾ ਆਪਣੇ। ਠੀਕ ਆ ਜੀ ਉਹਨਾਂ ਦੁੱਧ ਸਾਨੂੰ ਸਿੱਧਾ ਆ ਗਿਆ। ਹਾਂਜੀ ਹਾਂ ਮੱਝਾਂ ਦਾ ਦੁੱਧ ਅਸੀਂ ਦੁੱਧ ਮੱਝਾਂ ਦਾ ਵਰਤਨੇ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਬੇਰਕਾਂ ਦਾ ਲਿਆ ਕੇ ਵਰਤਦੇ ਹਾਂ। ਠੀਕ ਆ ਵੀਰੇ ਆਪਾਂ ਨੂੰ ਪਤਾ ਹੈ ਕਿੰਨੀਆਂ ਵੀਡੀਓ ਸਾਨੂੰ ਨਹੀਂ ਨਹੀਂ ਸਹੀ ਆ ਸਹੀ ਆ ਉਹ ਚੀਜ਼ ਰੱਖੀ ਹੋਈ ਆ ਅਸੀਂ ਵੀ ਆਪਣੇ ਉਹ ਜਿਮੀਦਾਰ ਸਾਡੇ ਨਾਲ ਜੁੜ ਗਿਆ। ਹਾਂਜੀ ਹਾਂਜੀ ਸਾਡੇ ਕੋਲੇ ਆਉਣ ਲੱਗ ਗਿਆ। ਠੀਕ ਆ ਵੀਰੇ ਇਧਰੋਂ ਜੋ ਪੈਸੇ ਬਣਾਉਣੇ ਉਹਦੇ ਜੋ ਉਹਨਾਂ ਦੁੱਧ ਦਾ ਆਪਾਂ ਉਹਨਾਂ ਨੂੰ 5 ਰੁਪਏ ਵੱਧ ਦਿੰਨੇ ਆ ਨਹੀਂ ਵੀ ਦੁੱਧ ਪਿਓਰ ਮਿਲੇ ਹਨਾ ਉਹ ਕਹਿੰਦਾ ਵੀਰੇ ਜਦੋਂ ਮਰਜ਼ੀ ਫੈਟ ਲਵਾ ਆਪਦੇ ਨਾਲ ਨਾਲ ਹੋਰ ਰੋਜ਼ਗਾਰ ਵੀ ਦੇ ਕੇ ਰੱਖਿਆ ਤੁਸੀਂ। ਹਾਂਜੀ ਹਾਂਜੀ ਕਿਉਂਕਿ ਹੁਣ ਮੇਰੇ ਕੋਲੇ ਦੋ ਮੁੰਡੇ ਉਰੇ ਕੰਮ ਕਰਦੇ ਆ। ਠੀਕ ਆ ਜੀ ਅਸੀਂ ਇੱਕ ਮੁਕੁੜੀ ਰੱਖ ਲੈਣੀਆਂ ਉਹ ਇੱਕਣੇ ਵਿਚਾਰੀ ਉਹ ਕਹਿੰਦੀ ਮੈਨੂੰ ਕੰਮ ਕਰ ਨਹੀਂ ਹੈਗਾ ਕਿਤੇ ਮੈਂ ਕੋਈ ਗੱਲ ਨਹੀਂ ਚੰਗੀ ਗੱਲ ਆ ਵੀਰੇ ਰੋਜ਼ਗਾਰ ਮਿਲੂ ਕਿਸੇ ਨੂੰ ਆਪਣੇ ਮੂੰਹ ਦੇ ਦੇਣਾ ਪਏ ਮੈਂ ਰੋਟੀਆਂ ਲਾਉਂ ਕੇ ਕਰ ਤੇ ਲੇਡੀਜ਼ ਨੇ ਉਹ ਕਹਿੰਦੇ ਰੋਟੀਆਂ ਮੈਂ ਰੋਟੀਆਂ ਬਣਾਇਆ ਕਰੂੰਗੀ ਤੇ ਸਬਜ਼ੀਆਂ ਅਸੀਂ ਘਰੋਂ ਬਣਾਇਆ ਕਰਾਂਗੇ। ਠੀਕ ਆ ਵੀਰੇ ਯਾਨੀ ਜਿਹੜਾ ਸਾਡਾ ਰਸੋਈ ਵਾਲਾ ਕਨਸੈਪਟ ਆ ਉਹ ਐ ਨਹੀਂ ਹੈਗਾ ਵੀ ਜਿਵੇਂ ਆਪਾਂ ਆਮ ਢਾਬੇ ਤੇ ਬਾ ਜਾਂਦੇ ਆ ਵੀ 7-8 ਦਾਲਾਂ ਪਈਆਂ ਨੇ ਬਣੀਆਂ ਸਾਰਾ ਕਨਸੈਪਟ ਤੁਸੀਂ ਘਰ ਵਾਲੀ ਰੱਖਣਾ ਬਸ ਰੋਟੀ ਵਾਲਾ ਸਵਾਦ ਵੀ ਉਹੀ ਮਿਲੇ ਸਬਜ਼ੀ ਬਣ ਗਈ। ਹਾਂਜੀ ਵੀ ਉਹੀ ਚੀਜ਼ ਆਪਾਂ ਸ਼ਾਮ ਤੱਕ ਦੇਣੀ ਆ 100 ਰੁਪਏ ਚ ਦੇਣੀ 100 ਰੁਪਏ ਚ ਦੇਣੀ ਆ ਸਾਰੀ ਰੋਟੀ ਖਾਓ ਫਿਰ ਜਾ ਕੇ ਭੇਜਣਾ ਮੁੱਕ ਮੁੱਕ ਦੀ ਗੱਲ ਬੰਦੇ ਨੂੰ 100 ਰੁਪਏ ਚ। ਹਾਂਜੀ ਹਾਂ ਜਿੱਦਾਂ ਆਪਣੇ ਬਫਟ ਕੀ ਹੁੰਦਾ ਬਣਿਆ ਹਾਂਜੀ ਹਾਂਜੀ ਉਦਾਂ ਦਾ ਬਣਾਉਣਾ। ਠੀਕ ਆ ਵੀਰੇ ਠੀਕ ਹੈ ਨਹੀਂ ਬਹੁਤ ਵਧੀਆ ਕਨਸੈਪਟ ਆ ਵੀਰੇ ਲੋਕੇਸ਼ਨ ਨਾਭਾ 2 ਸੀਟ ਵਾਲਾ ਰੋਡ ਆ।
ਇਹ ਮੇਨ ਰੋਡ ਦੇ ਉੱਪਰ ਹੀ ਤੁਹਾਨੂੰ ਦਿਖੂਗਾ ਜਦੋਂ ਵੀ ਜਿਹੜਾ ਵੀ ਕੋਈ ਸੱਜਣ ਮਿੱਤਰ ਇੱਥੋਂ ਲੰਘਦਾ ਕਰਦਾ ਹੋਊਗਾ ਤਾਂ ਰੁਕ ਕੇ ਇੱਕ ਵਾਰ ਜ਼ਰੂਰ ਮੌਕਾ ਦੇ ਕੇ ਜਾਇਓ ਬਾਈ ਗੱਲ ਵਿਚਾਰ ਲਿਆ ਮੇਰੀ ਕੋਸ਼ਿਸ਼ ਇਹ ਹੈ ਵੀ ਆਉਣ ਵਾਲੇ ਸਾਲ ਦੇ ਵਿੱਚ ਹਾਂਜੀ ਮੈਂ ਇਹ ਗੱਲ ਕਿਹਾ ਕਰਨੇ ਹਰੇਕ ਨੂੰ ਵੀਰੇ ਜਿਹੜੀ ਤੈਨੂੰ ਨਾਭੇ ਤੋਂ ਲੈ ਕੇ ਸੰਗਰੂਰ ਦੇ ਵਿੱਚ ਤਾਲੇ ਜਿਹੜੀ ਸੋਹਣੀ ਸੋਹਣੀ ਜਗ੍ਹਾ ਲੱਗੂ ਉਹ ਇਹੀ ਆ ਉਹ ਜਗ੍ਹਾ ਠੀਕ ਆ ਵੀਰੇ ਠੀਕ ਆ ਕਿਉਂਕਿ ਅਸੀਂ ਆਲੇ ਉਹਨੇ ਲਾ ਦੇਣੇ ਸਾਰੇ ਨਹੀਂ ਠੀਕ ਆ ਵੀਰੇ ਜਾਨਵਰਾਂ ਦਾ ਵੀ ਅਸੀਂ ਕਿਉਂਕਿ ਸਾਡੇ ਨਾ ਔਰਗੈਨਿਕ ਕਰਨ ਕਰਕੇ ਗੰਨੇ ਦੇ ਵਿੱਚ ਸਾਡੇ ਆਲਣੇ ਬਹੁਤ ਹੋ ਜਾਂਦੇ ਨੇ ਚਿੜੀਆਂ ਹਾਂਜੀ ਹਾਂ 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 ਚਿੜੀਆਂ ਨੇ ਇਹਦੇ ਵਿੱਚ ਪਾਈ ਜਾਣੇ ਆਲਣੇ ਹੋਰ ਉਹਦਾ ਵੀ ਤੁਸੀਂ ਉਹ ਧਿਆਨ ਰੱਖਣਾ ਵੀ ਆਪਾਂ ਕੁਦਰਤ ਨਾਲ ਵੀ ਸਾਂਭ ਸੰਭਾਲ ਕਰਨੀ ਹੈ ਨਾ ਅਸੀਂ ਗੰਨਾ ਪਿਛਲੇ ਵਾਰੀ ਮੈਨੂੰ ਇਹ ਚੀਜ਼ ਦਾ ਬਹੁਤ ਦੁੱਖ ਲੱਗਿਆ ਹਨਾ ਜਦੋਂ ਕਹਿਣਾ ਮੈਂ ਇਹ ਗੱਲ ਚਲੋ ਪਿਛਲੇ ਵਾਰੀ ਅਸੀਂ ਗੰਨਾ ਵੱਢਿਆ ਜਿਉਂ ਜਿਉਂ ਗੰਨਾ ਵੱਢੀ ਗਏ ਜਿਉਂ ਜਿਉਂ ਆਲਣੇ ਕਹਾਂ ਜਾਏਂਗੇ ਜਦੋਂ ਐਂਡ 'ਚ ਵੱਢਿਆ ਗਿਆ ਵਿਚਾਰੇ ਸਾਰੀ ਉਹਨਾਂ ਦਾ ਨੁਕਸਾਨ ਹੁੰਦਾ ਆਲਣੇ ਟੁੱਟਦੇ ਆ ਉੜ ਕੇ ਨੇੜੀ ਬਸ਼ੇਰਾ ਬਣਾ ਲੈਣਾ ਨਹੀਂ ਸਹੀ ਗੱਲ ਆ ਵੀਰੇ ਸਾਨੂੰ ਦੂਰ ਜਾਣ ਕੇ ਕੁਦਰਤ ਨਾਲ ਵੀ ਪਿਆਰ ਆ ਬਾਈ ਨੂੰ ਬੁੱਕ ਬਣਾਏ ਕਰੇ ਹੋਏ ਨੇ ਆਪਣੇ ਸਾਰੇ ਠੀਕ ਆ ਵੀਰੇ ਠੀਕ ਆ ਸੌ ਕਾਰਨ ਲਾ ਦਈਏ ਠੀਕ ਆ ਵੀਰੇ ਠੀਕ ਆ ਨਹੀਂ ਬਹੁਤ ਵਧੀਆ ਵੀਰੇ ਬਹੁਤ ਚੰਗੀ ਗੱਲ ਆ ਜੋੜੋ ਇਹ ਚੀਜ਼ ਕਰੋ ਨਹੀਂ ਨਹੀਂ ਵਧੀਆ ਗੱਲ ਆ ਵੀਰੇ ਦੇਖ ਕੇ ਜੇ ਬਾਹਲਾ ਨਹੀਂ ਤਾਂ 50 ਕੁ ਮੁੰਡੇ ਕਰਦੇ ਆ ਪੰਜਾਬ ਠੀਕ ਆ ਵੀਰੇ ਤੇ 25 ਤੋਂ 30 ਮੁੰਡੇ ਦਾ ਮੇਰੇ ਕੋਲ ਸਿੱਖ ਕੇ ਗਏ ਆ ਠੀਕ ਆ ਜੀ ਕੰਮ ਸ਼ੁਰੂ ਕਰਿਆ ਹੋਇਆ ਬਰਨਾਲੇ ਕਰਿਆ ਹੋਇਆ ਬੰਦੇ ਨੇ ਬਠਿੰਡੇ ਕਰਿਆ ਹੋਇਆ ਅਮਲੋਹ ਕਰਿਆ ਹੋਇਆਗਾ ਠੀਕ ਆ ਗੰਗਾ ਨਗਰ ਕਰਿਆ ਹੋਇਆ ਨਹੀਂ ਚੰਗੀ ਗੱਲ ਆ ਵੀਰੇ ਜਿਹੜਾ ਆਪਾਂ ਆਪਦੇ ਮੰਡੀ ਕਰਾਇਆ ਹਾਂ ਆਪਣੇ ਖੇਤ ਦੇ ਵਿੱਚ ਹੀ ਇਨਵੈਸਟ ਕਰੋ ਉੱਥੋਂ ਹੀ ਸਾਰਾ ਕੁਝ ਵਧਾਓ ਆਪਣੇ ਕੋਲ ਸਾਰਾ ਕੁਝ ਆ ਜੀ ਜੀ ਬਾਹਰ ਭੱਜਣ ਨਾਲ ਆਪਾਂ ਬਾਹਰ ਜਾਣ ਤੇ 20 ਲੱਖ ਲਾ ਕੇ ਤੁਰਦੇ ਆਂ ਵੀ ਇੱਥੇ ਸਾਰਾ ਕੁਝ ਆਪਣੇ ਕੋਲੇ ਹਾਂ ਨਾਲੇ ਗਰਾਮੀ ਨਹੀਂ ਨਹੀਂ ਸਹੀ ਆ ਵੀਰੇ ਬਸ ਇਹ ਆ ਵੀ ਹਿੰਮਤ ਕਰਨ ਦੀ ਚਾਹੀਦੀ ਆ ਹਿੰਮਤ ਹਾਂ ਬਾਲਾ ਵੱਡਾ ਨੌਕਰ ਫੰਨਣ ਥੋੜਾ ਨਹੀਂ ਸਹੀ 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 ਗੱਲ ਆ ਵੀਰੇ ਬਹੁਤ ਚੰਗੀ ਗੱਲ ਆ ਚਲੋ ਕੋਈ ਨਹੀਂ ਅਗਲੀ ਵਾਰ ਜਦੋਂ ਤੁਸੀਂ ਸ਼ੁਰੂ ਕਰੋਗੇ ਫਿਰ ਪਹੁੰਚਾਂਗੇ ਜ਼ਰੂਰ ਵੀਰੇ ਧੰਨਵਾਦ ਵੀਰੇ ਬਹੁਤ ਚੰਗਾ ਲੱਗਿਆ ਮਿਲ ਕੇ ਸੋ ਵੀਰੇ ਸਾਰਿਆਂ ਨੂੰ ਬੇਨਤੀ ਆ ਕੋਈ ਲੰਘਦਾ ਕਰਦਾ ਜਿਹੜਾ ਵੀ ਕੋਈ ਸੱਜਣ ਮਿੱਤਰ ਹੋਊਗਾ ਉਹ ਇੱਕ ਵਾਰ ਇੱਥੇ ਜ਼ਰੂਰ ਰੁਕ ਕੇ ਜਾਇਓ ਤੁਹਾਨੂੰ ਕੁਆਲਿਟੀ ਵੀ ਮਿਲੂਗੀ ਅਤੇ ਤੁਸੀਂ ਆਪ ਹੀ ਦੇਖੋਗੇ ਸਵਾਦ ਬਾਰੇ ਹੁਣ ਤੁਹਾਨੂੰ ਅਸੀਂ ਕੁਛ ਨਹੀਂ ਦੱਸਣਾ ਤੁਸੀਂ ਰੁਕ ਕੇ ਟੇਸਟ ਕਰਿਓ ਅਤੇ ਫਿਰ ਆਪ ਹੀ ਦੱਸਿਓ ਸੋ ਧੰਨਵਾਦ ਵੀਰੇ ਸਾਰਿਆਂ ਦਾ